ਹੈਲੋ एवरीवन, ਮੈਂ ਕਪਿਲ ਪਾਟੀਆ ਬੈਲਜ਼ ਓਵਰਸੀਜ਼ ਤੋਂ। ਅੱਜ ਅਸੀਂ ਗੱਲ ਕਰਾਂਗੇ ਵਿਜ਼ਟਰ ਵੀਜ਼ਾ ਨੂੰ ਲੈ ਕੇ। ਵਿਜ਼ਟਰ ਵੀਜ਼ਾ, ਜਿੱਦਾਂ ਕਿ ਸਭ ਨੂੰ ਪਤਾ ਕਿ ਕੈਨੇਡਾ ਦੇ ਵਿੱਚ ਵਿਜ਼ਟਰ ਵੀਜ਼ਾ 7 ਸਪਤੰਬਰ ਤੋਂ ਬਾਅਦ ਓਪਨ ਹੋ ਚੁੱਕਾ ਹੈ, ਔਰ USA ਦੇ ਵਿੱਚ ਵੀ ਇਹ 1 ਨਵੰਬਰ ਤੋਂ ਸਟਾਰਟ ਹੋ ਚੁੱਕਾ ਹੈ। ਹੁਣ ਤੁਸੀਂ ਇਹਦੀ ਅਪੁਆਇੰਟਮੈਂਟਸ ਵੀ ਲੈ ਸਕਦੇ ਹੋ। ਜਿਨ੍ਹਾਂ ਨੇ ਕੈਨੇਡਾ ਵੀ ਫਾਈਲ ਲਗਾਉਣੀ ਹੈ ਆਪਣੀਆਂ ਵਿਜ਼ਟਰ ਵੀਜ਼ਾ ਲਈ, ਉਹ ਲਗਾ ਸਕਦੇ ਨੇ। ਜੇ ਤੁਹਾਡੇ ਉੱਥੇ ਬੱਚੇ ਉੱਥੇ ਰਹਿੰਦੇ ਨੇ, ਪੇਰੈਂਟਸ ਉੱਥੇ ਰਹਿੰਦੇ ਨੇ, ਕੋਈ ਵੀ ਤੁਹਾਨੂੰ ਅਗਰ ਕੋਈ ਸਪੋਂਸਰਸ਼ਿਪ ਭੇਜਦਾ ਕੈਨੇਡਾ ਤੋਂ, ਤਾਂ ਤੁਸੀਂ ਆਪਣੀ ਫਾਈਲ ਪ੍ਰੋਸੈਸ ਕਰ ਸਕਦੇ ਹੋ। ਹਾਲਾਂਕਿ ਜਿਹੜੀ ਫਾਈਲ ਪ੍ਰੋਸੈਸਿੰਗ ਹੈ, ਉਹ ਕੈਨੇਡਾ ਨੇ ਪਿੱਛੇ ਪ੍ਰੋਮਿਸ ਕੀਤਾ ਸੀ ਕਿ ਵਿਜ਼ਟਰ ਵੀਜ਼ਾ ਦੇ ਵਿੱਚ ਹੁਣ ਅਸੀਂ ਥੋੜ੍ਹੀ ਫਾਈਲਿੰਗ ਫਾਸਟ ਪ੍ਰੋਸੈਸ ਕਰਾਂਗੇ, ਅਤੇ ਉਹਦੇ ਰਿਜ਼ਲਟਸ ਵੀ ਥੋੜ੍ਹੇ ਦੇਖਣ ਨੂੰ ਮਿਲਣਗੇ। ਅਤੇ ਪਲੱਸ ਜਿਹੜੇ USA ਵੀ ਜਾਣਾ ਚਾਹੁੰਦੇ, ਉਹ ਵੀ 1 ਨਵੰਬਰ ਤੋਂ ਜਿੱਦਾਂ ਕਿ ਓਪਨ ਹੋ ਗਿਆ, ਉਹ ਵੀ ਆਪਣੀ ਫਾਈਲ ਲਗਾ ਸਕਦੇ ਅਗਰ ਉਹਨਾਂ ਨੂੰ ਉੱਥੋਂ ਕੋਈ ਸਪੋਂਸਰਸ਼ਿਪ ਆਉਂਦੀ ਹੈ ਤਾਂ। ਅਤੇ ਇਹ ਵਿਜ਼ਟਰ ਵੀਜ਼ਾ ਨੂੰ ਲੈ ਕੇ ਆਪਣੀਆਂ ਫਾਈਲਿੰਗ ਬਹੁਤ ਦੇਰ ਤੋਂ ਰੁਕੀਆਂ ਹੋਈਆਂ ਸੀ। ਅਸੀਂ ਪਹਿਲਾਂ ਸਭ ਨੂੰ ਇਹੀ ਸਲਾਹ ਦੇ ਰਹੇ ਸੀ ਕਿ ਹਾਲੇ ਵਿਜ਼ਟਰ ਵੀਜ਼ਾ ਅਪਲਾਈ ਨਾ ਕਰੋ, ਲੇਕਿਨ ਹੁਣ ਇਹ ਰਾਈਟ ਟਾਈਮ ਹੈ। ਅਗਰ ਤੁਸੀਂ ਵਿਜ਼ਟਰ ਵੀਜ਼ਾ ਲਈ ਅਪਲਾਈ ਕਰਨਾ ਚਾਹੁੰਦੇ ਹੋ, ਸਪੋਜ਼ ਇਹਨਾਂ ਦੇ ਸਟੂਡੈਂਟਸ ਉੱਥੇ ਪੜ੍ਹ ਰਹੇ ਨੇ, ਪੇਰੈਂਟਸ ਆਪਣਾ ਵਿਜ਼ਟਰ ਵੀਜ਼ਾ ਲਗਵਾਉਣਾ ਚਾਹੁੰਦੇ ਨੇ, ਪਰ ਉਹ ਟਾਈਮ ਦਾ ਜ਼ਰੂਰ ਖਿਆਲ ਰੱਖਣ ਕਿ ਉਹ ਬਿਲਕੁਲ ਇਮੀਡੀਏਟ ਨਾ ਲਗਾਉਣ ਕਿ ਆਪਣੀ ਫਾਈਲਿੰਗ, ਇਹ ਨਹੀਂ ਕਿ ਤੁਸੀਂ ਹੁਣ ਨਵੰਬਰ ਚੱਲ ਰਿਹਾ ਤਾਂ ਤੁਸੀਂ ਆਪਣਾ ਦਸੰਬਰ ਦੇ ਵਿੱਚ ਹੀ ਨਿਊ ਈਅਰ ਜਾਂ ਕ੍ਰਿਸਮਸ 'ਤੇ ਫਾਈਲ ਅਪਲਾਈ ਕਰ ਰਹੇ ਹੋ, ਤਾਂ ਇਹ ਨਾ ਕਰੋ। ਕਿਉਂਕਿ ਆਲਰੇਡੀ ਕੈਨੇਡਾ ਹਾਈ ਕਮਿਸ਼ਨ ਇਹ ਕਹਿ ਰਿਹਾ ਕਿ ਸਾਨੂੰ 13 ਵੀਕਸ ਦਾ ਟਾਈਮ ਚਾਹੀਦਾ ਫਾਈਲ ਨੂੰ ਪ੍ਰੋਸੈਸ ਕਰਨ ਲਈ। 13 ਵੀਕਸ ਦਾ ਮਤਲਬ ਕਿ 3 ਮਹੀਨੇ ਦਾ ਟਾਈਮ ਚਾਹੀਦਾ ਜਿਹੜਾ ਕਿ ਫਾਈਲ ਪ੍ਰੋਸੈਸਿੰਗ ਦਾ ਪੀਰੀਅਡ ਹੈ। ਅਤੇ ਇਸ ਕਰਕੇ ਮੈਂ ਇਹ ਜ਼ਰੂਰ ਸਲਾਹ ਦਿੰਦਾ ਕਿ ਅਗਰ ਤੁਸੀਂ ਹੁਣ ਵੀ ਫਾਈਲ ਅਪਲਾਈ ਕਰਨੀ ਹੈ ਤਾਂ ਮਾਰਚ ਅਪ੍ਰੈਲ ਤੋਂ ਪਹਿਲਾਂ ਦੀ ਕੋਈ ਡੇਟ ਲਈ ਨਾ ਜਾਓ, ਅਤੇ ਮਾਰਚ ਜਾਂ ਅਪ੍ਰੈਲ ਦੀ ਡੇਟ ਪਾ ਕੇ ਉਹਦੇ ਲਈ ਤੁਸੀਂ ਪ੍ਰੋਸੈਸ ਕਰ ਸਕਦੇ ਹੋ। ਪਲੱਸ ਅਗਰ ਉੱਥੇ ਕੋਈ ਤੁਹਾਡਾ ਓਕੇਜ਼ਨ ਹੁੰਦਾ, ਜਿੱਦਾਂ ਕਿਸੇ ਨੇ ਘਰ ਪਾਰਟ ਰਖਾਇਆ ਹੈ ਜਾਂ ਕਿਸੇ ਦਾ ਬਰਥਡੇ, ਉੱਤੇ ਗੈਟ ਟੂਗੈਦਰ ਕਰਨੀ ਹੈ ਤੁਸੀਂ, ਇਹੋ ਜਿਹਾ ਕੋਈ ਓਕੇਜ਼ਨ ਹੈ ਤਾਂ ਉੱਤੇ ਵੀ ਤੁਸੀਂ ਕਰ ਸਕਦੇ ਹੋ। ਜਾਂ ਕੋਈ ਵੀ ਅਗਰ ਕੋਈ ਸੈਰਾਮਨੀ ਹੈ, ਕੋਈ ਮੈਰਿਜ ਹੈ, ਔਰ ਕਿਸੇ ਵੀ ਟਾਈਪ ਦਾ ਹੋਰ ਕੋਈ ਫੰਕਸ਼ਨ ਹੈ, ਸੋਸ਼ਲ ਫੰਕਸ਼ਨ ਹੈ, ਉੱਥੇ ਵੀ ਤੁਸੀਂ ਜਾ ਸਕਦੇ ਹੋ। ਅਤੇ ਇਹਦੇ ਲਈ ਹੁਣ ਵਿਜ਼ਟਰ ਵੀਜ਼ਾ ਬਿਲਕੁਲ ਓਪਨ ਹੈ, ਲੇਕਿਨ ਉਹਦੇ ਲਈ ਬੜੀ ਸਟਰੋਂਗ ਡਾਕੂਮੈਂਟੇਸ਼ਨ ਕਰਨਾ। ਉਹਦੇ ਲਈ ਅਗਰ ਤੁਸੀਂ ਚਾਹੁੰਦੇ ਹੋ ਕੀ ਡਾਕੂਮੈਂਟੇਸ਼ਨ ਚਾਹੀਦੀ ਹੈ, ਤਾਂ ਮੇਰੇ ਨਾਲ 1-to-1 ਵੀ ਤੁਸੀਂ 6-2-9-2-0 'ਤੇ ਅਪੁਆਇੰਟਮੈਂਟ ਬਣਾ ਸਕਦੇ ਹੋ, ਜਾਂ ਸਾਡੇ ਬੈਲਜ਼ ਓਵਰਸੀਜ਼ ਦੇ ਜਲੰਧਰ, ਲੁਧਿਆਣਾ ਜਾਂ ਬਠਿੰਡਾ ਆਫਿਸ 'ਚ ਵੀ ਵਿਜ਼ਿਟ ਕਰ ਸਕਦੇ ਹੋ। ਅਸੀਂ ਤੁਹਾਨੂੰ ਪ੍ਰੋਪਰ ਗਾਈਡ ਕਰਾਂਗੇ ਕਿ ਵਿਜ਼ਟਰ ਵੀਜ਼ਾ ਦੀ ਫਾਈਲਿੰਗ ਸਟਰੋਂਗ ਕਿੱਦਾਂ ਹੋ ਸਕਦੀ ਹੈ, ਉਹਦੇ ਲਈ ਕਿਹੜੇ ਕਿਹੜੇ ਡਾਕੂਮੈਂਟ ਲਗਾਉਣੇ ਚਾਹੀਦੇ। ਥੈਂਕਸ ਫੋਰ ਵਾਚਿੰਗ। Bells Overseas. Visit us or call us for visa services. Follow us on our social handles for latest offers and updates.